हाँ मम्मी, आज सतवीं है। मम्मी, आज सूरज मकर राशि विच बढ़ूगा, जिवें सुख मेरी जिंदगी च बढ़िया है। ते मम्मी, फिर मैं एकादशी दा वर्त रख लैनी है। प्रीत, आ चंगा भला कैलेंडर अंदर टंगया सी, क्यों मैनू किल बना के बाहर खड़ा रखा है? सुख तुहानू पता ते है, मैं सनलाइट तो इलावा होर किसे लाइट विच नहीं पढ़ सकती। इसे करके दिन टले तो बाद ना तेनू किते मैं बाहर नहीं लेके जांदा। नेहरू, किते जिहड़े मेरे सिंग पढ़ने ने ना, किसे होर दे ना पढ़ जाण। हाँ मम्मी, नौवीं दा भी रख लवां। मम्मी, चार दिन पहले तां पंजवीं दा रखिया सी, हुण फिर नौवीं दा रख लवां। मम्मी, तुहाडियां आही गल्लां ना मेरी सेहत नहीं बनन दिंदियां। ओ प्रीत, तेरी सतवीं अठवीं दे चक्कर च ना बॉस ने ऑफिस चो मेनू 9-11 कर देना। अच्छा मम्मी, घर वाले दी लंबी उम्र वास्ते। मम्मी, फिर तां मैं सुख लई आ वर्त जरूर रखांगी। एक घर वालियां साल दे 364 दिन तां बंदे नूं चज नाल जीउण नहीं दिंदियां, ते इक दिन वर्त रख के कहणगियां हुण तुहानूं असीं मरन नहीं दिंदियां। हाय मम्मी, वधिया होया तुसीं दसता, नहीं तां मैं तां सुख नूं गवा ही देना सी। ओ प्रीत, जे तूं इदां मां नाल रोज़ गल्लां करदी रही ना, तां इक ना इक दिन तूं मैनूं सच्ची खो देंगी। मम्मी, मैं ना 16 सोमवार दे वर्त वी रख लैनी आ। की? ओ व्याह तों पहले तां रखे जांदे ने ताकि वधिया घर वाला मिले। पर मम्मी, आ गल तां माड़ी है ना, तुसीं मैनूं व्याह तों पहले क्यों नहीं दस्या? की पता मैनूं कोई वधिया घर वाला ही मिल जांदा। तैनूं मेरे तों वधिया घर वाला ना कोई मिल ही नहीं सकदा। चल चल के रोटी खाइए। मम्मी, एक मिनट होल्ड करियो। सुख क्यों डिस्टर्ब करी जाने हो? मैं इत्थे तुहाडी लंबी उम्र दे वर्त रखी जानी है ते तुहानूं रोटी खान दी पई है। ओए, किद्दां दी उम्र है जिहड़ी भुखे रह के वधदी आ? जे मैनूं कुछ खाण नूं ना मिले ना, मैं वैसे ही मर जूं। ठीक है, तुसीं जाके बैठो, मैं तुहाडा ब्रेकफास्ट लै के आउंनी आ। प्रीता, तरीक किन्नी है? 13। तेरा बहि जा बेड़ा, तूं लगी रहे अपनी मां नाल गल्लां मारन, मैं रोटी बाहरों ही खा लूं। सुख खाणी तां तुसीं बाहरों ही रोटी हुंदी है, फिर क्यों सवेरे सवेरे मेरे नाल लड़न बहि जांदे हो? अच्छा मम्मी, मैनूं आ दसो, जिहड़े मैं 12 ऐतवार दे वर्त रखनी है, आ कादे वास्ते हुंदे ने? हाय मम्मी, तुसीं मैनूं पहलां क्यों नहीं दस्या? मैं तां कादे रखे जा रही हां, मैं हुणे कैंसल करदी हां। मैनूं मेरी वोटी तों बचाओ। की? काली गां नूं केसर खुआना पऊगा? पर मम्मी, घर च तां केसर है ही नहीं, जुबां केसरी चलूगा? थानू पता है ओदे ते दाने दाने च केसर दस्या होया है? गावां जुबान केसरी नहीं कर दिया? पर मम्मी, थानू पता है बॉलीवुड दा वड्डा वड्डा आर्टिस्ट भी ना अजकल जुबान केसरी कर रहे है, ते भला गावां नू की प्रॉब्लम है? मैडम जी, थोड़े कपड़े। सत्तू, एक मिनट रुक जा, मम्मी नाल गल करदी पई आ। सारी दिहाड़ी तां थानू आही काम हुंदा है, होर तुसीं करदे की हो? आ कपड़े फड़ो, मैं होरां दे वी देणे आ। सत्तू, तू भी सुख नालों घट नहीं हैगा, पहले ओने मैनूं मम्मी नाल गल नहीं करन दित्ती ते हुण तू मेरी जान खा रहा है। मैनूं तां ना फिकर जी हो रही सी जी, वी सुख भाजी कपड़े लैन नहीं आए, तां ही मैं सोचिया वी नाले तां फड़ा जन्ना है, नाले हाल चाल पुछ जन्ना। ओ कुछ नहीं हुंदा उहनां नूं, चंगे भले अंदर ही है, हुणे मेरे नाल लड़ के हटे है, दफ्तर जाण लई हौले हो रहे ने। पर दफ्तर जाण लई तां तैयार नहीं हुंदे? तैयार तां सवेरे ही हो गए सी, हुण हौले हो रहे है, तां ही तां हौली हौली दफ्तर जाणगे। ओ छड्डो, अपने कपड़े फड़ लो। चंगी तरह प्रेस ते कीते आ ना? मैडम जी, मेरी प्रेस ने खुद इन्हां नूं प्रेस कीता। चल फिर ठीक है, अंदर रख दे पैसे कल लै जी। की गल, अज तुसीं भाजी दे बटुए चो पैसे नहीं कड्डे? हाय सत्तू, मैं तां भुल ही गई सी, तू रुक, मैं हुणे आई लै के। किन्ने हो गए? 150। 150 कादा? बंदा तां 100 है। कपड़िया दा तां 100 ही होया मैडम जी, 50 तुहानूं याद करान दे। आ 200 फड़ लै सत्तू, मैनूं रोज याद करा दिया कर। ठीक है जी। हेलो मम्मी, हेलो मम्मी, हेलो मम्मी ने फोन ही कटता। मैडम जी, कपड़े तां लै जाओ। आहो दे दे। सोखा, सोखा। कमाल दी जनानी है यार, नमी कमीज लेती, नोटिस भी नहीं कीती। हाय रब्बा, मम्मी नाल इन्नी इंपॉर्टेंट गल कर दी सी, फोन नू भी हुणे बंद होना सी, मैं किवें पूछां? ले, लव गया सल्यूशन, सुख दा फोन। मेरियां ते अखां भी लगदियां ने। हाय रब्बा, इन्हें तो मैनू पछाणिया भी नहीं। चल पासवर्ड भी है क्या मेरे को? रोंग नंबर, सुख ने मेरी मम्मी दा नाम रोंग नंबर तो सेव किया होया है। सुख नू तो मैं हुणे दस दी हां, पहले मम्मी नाल गल तां कर ला। हाँ मम्मी, वो साड़ी गांव वाली गल तो विच ही रह गई सी ना? कि
ਮੱਝਾਂ ਨਹੀਂ ਚੱਲਣਗੀਆਂ। ਮੰਮੀ ਉਹ ਵੀ ਤੇ ਕਾਲੀਆਂ ਹੀ ਹੁੰਦੀਆਂ ਨਾ। ਤੁਸੀਂ ਆਪ ਸਿਆਣੇ ਹੋ, ਆਪ ਦੱਸੋ ਮੈਨੂੰ। ਹੁਣ ਮੈਂ ਸ਼ਹਿਰ ਵਿੱਚੋਂ 5 ਗਾਵਾਂ ਕਿੱਥੋਂ ਲੈ ਕੇ ਆਵਾਂ ਭਲਾ ਦੱਸੋ ਹਾਂ ਤੁਸੀਂ। ਪ੍ਰੀਤੂ ਹਜੇ ਤੱਕ ਫੋਨ ਤੇ ਗੱਲ ਕਰੀ ਜਾਂਦੀ ਹੈ। ਰੋਟੀ ਤਿਆਰ ਕੀਤੀ? ਮੰਮੀ ਮੈਂ ਤੁਹਾਨੂੰ ਕਰਦੀ ਹਾਂ ਹੁਣੇ। ਉਹ ਤੁਸੀਂ ਦੋਨੋਂ ਜਾਣੀਆਂ ਇਹ ਜੀ ਕਿਹੜੀ ਖਿਚੜੀ ਪਕਾਉਂਦੀ ਰਹਿਣੀ ਹੋ ਜਿਹੜੀ ਪੱਕਣ 'ਚ ਨਹੀਂ ਆਉਂਦੀ। ਹਾਂ, ਖਿਚੜੀ ਤੋਂ ਯਾਦ ਆਇਆ, ਮੈਂ ਨਾ ਨਵਰਾਤਰਿਆਂ 'ਚ ਨਾ ਗਰੀਬਾਂ ਨੂੰ ਖਿਚੜੀ ਵੰਡਣੀ ਹੈ। ਉਹ ਗਰੀਬਾਂ 'ਚ ਦਾਨ ਬਾਅਦ 'ਚ ਕਰ ਲਈ, ਪਹਿਲਾਂ ਇਸ ਗਰੀਬ ਨੂੰ ਰੋਟੀ ਖਵਾ ਦੇ। ਸੋਖੇ ਨਾ ਭੜਕ ਕਿਉਂ ਰਹੇ ਹੋ, ਬ੍ਰੇਕਫਾਸਟ ਕਿਚਨ 'ਚ ਪਿਆ ਹੈ। ਹਾਂ ਤੇ ਜਲਦੀ ਲੈ ਕੇ ਆ। ਮੇਰਾ ਮਤਲਬ ਬਣਿਆ ਨਹੀਂ ਹੈ ਹਲੇ, ਬਣਾਉਣਾ ਬਾਕੀ ਹੈ। ਹਲੇ ਤੱਕ ਤੂੰ ਮੇਰਾ ਬ੍ਰੇਕਫਾਸਟ ਨਹੀਂ ਬਣਾਇਆ। ਬ੍ਰੇਕਫਾਸਟ ਬਣਾਉਣ 'ਚ ਕਿਹੜਾ ਟਾਈਮ ਲੱਗਦਾ, ਹੁਣੇ 2 ਮਿੰਟ 'ਚ ਬਣਾ ਦਿੰਨੀ ਆ। ਉਹ 2 ਮਿੰਟਾਂ 'ਚ ਨਾ ਮੈਗੀ ਬਣਦੀ ਆ, ਬ੍ਰੇਕਫਾਸਟ ਨਹੀਂ। ਹਾਂ ਤੇ ਇੱਕ ਦਿਨ ਮੈਗੀ ਖਾ ਕੇ ਚਲੇ ਜਾਓਗੇ ਤੇ ਕਿਹੜੇ ਢਿੱਡ 'ਚ ਮਰੋੜ ਲੱਗਣ ਲੱਗੇ ਆ। ਉਹ ਤੈਨੂੰ ਮੈਂ ਕੁਝ ਵਾਕ ਦੇਖਦਾ ਜਿਹੜਾ ਮੈਗੀ ਖਾਊਂਗਾ। ਮੇਰੇ ਪਾਪਾ ਜੀ ਵੀ ਨਾ ਅਕਸਰ ਬ੍ਰੇਕਫਾਸਟ ਦੇ ਵਿੱਚ ਮੈਗੀ ਖਾਂਦੇ ਨੇ। ਉਹ ਬੱਚੇ ਨੇ? ਓਏ ਉਹ ਬੱਚਾ ਨਹੀਂ, ਜਨਾਨੀ ਦੇ ਥੱਲੇ ਲੱਗਿਆ ਹੋਇਆ ਬੰਦਾ ਹੈ, ਇੱਕ ਨੰਬਰ ਦਾ ਜੋਰੂ ਦਾ ਗੁਲਾਮ, ਤੇ ਮੈਂ ਕੋਈ ਗੁਲਾਮ ਨਹੀਂ। ਸੁੱਖ, ਤੁਸੀਂ ਆਪਣੀ ਲਿਮਿਟ ਕ੍ਰੋਸ ਕਰ ਰਹੇ ਹੋ। ਉਹ ਲਿਮਿਟ ਮੈਂ ਨਹੀਂ, ਤੂੰ ਕ੍ਰੋਸ ਕੀਤੀ ਹੈ ਯਾਰ। ਤੇਰੇ ਭੁੱਖੇ ਰਹਿਣ ਨਾਲ ਮੇਰੀ ਭੁੱਖ ਕਿਵੇਂ ਮਿਟ ਜੂਗੀ? ਨਾਲੇ ਉਦਾਂ ਤਾਂ ਤੂੰ ਵਰਤ ਰੱਖਦੀ ਹੈ ਮੇਰੀ ਲੰਬੀ ਉਮਰ ਲਈ, ਉਹ ਜੇ ਮੈਂ ਭੁੱਖਾ ਰਹਿ ਗਿਆ ਨਾ ਤਾਂ ਮੇਰੀ ਉਮਰ ਲੰਬੀ ਨਹੀਂ ਘਟੂਗੀ। ਕਿਉਂ, ਬਿਨਾਂ ਬ੍ਰੇਕਫਾਸਟ ਦੇ ਜਾਓਗੇ ਮੀਟਿੰਗ ਤੇ ਤੇ ਉਹ ਕੱਢ ਦੇਣਗੇ? ਪ੍ਰੀਤ, ਮੈਂ ਨਾ ਆਫਿਸ 'ਚ ਪ੍ਰੈਜੈਂਟੇਸ਼ਨ ਦੇਣੀ ਹੈ ਤੇ ਉਹਦੇ ਲਈ ਮੈਨੂੰ એનર્ਜੀ ਚਾਹੀਦੀ ਹੈ, ਤੇ એનર્ਜੀ ਬ੍ਰੇਕਫਾਸਟ ਨਾਲ ਹੀ ਮਿਲੂਗੀ ਨਾ? ਹਾਂ ਤੇ ਅੱਜ ਬਾਹਰੋਂ ਬ੍ਰੇਕਫਾਸਟ ਕਰ ਲਓ, ਘਰ ਕਿਉਂ ਸਿਰ ਤੇ ਚੱਕਿਆ? ਉਹ ਜੇ ਮੈਂ ਬਾਹਰ ਦੇ ਬ੍ਰੇਕਫਾਸਟ ਕਰਨਾ ਤਾਂ ਤੇਰਾ ਇੱਥੇ ਕੀ ਕੰਮ? ਸੁੱਖ, ਮੈਂ ਤੁਹਾਡੀ ਸੋਲਮੇਟ ਆ, ਇਸ ਘਰ ਦੀ ਮੇਡ ਨਹੀਂ। ਸੋਲਮੇਟ? ਉਹ ਸੋਲਮੇਟ ਕਦੇ ਆਪਣੇ ਮੇਟ ਦੇ ਪੇਟ ਨੂੰ ਖਾਲੀ ਨਹੀਂ ਰੱਖਦੀ। ਹਾਂ ਤੇ ਇੱਕ ਦਿਨ ਬਾਹਰੋਂ ਪੇਟ ਭਰ ਲਓ। ਠੀਕ ਹੈ, ਮੈਂ ਬਾਹਰ ਹੀ ਖਾ ਲੂੰਗਾ, ਤੂੰ ਆਪਣੀ ਮਾਂ ਨਾਲ ਟਾਈਮ ਪਾਸ ਹੀ ਕਰ। ਮੈਂ ਟਾਈਮ ਪਾਸ ਨਹੀਂ ਕਰ ਰਹੀ ਸੀ, ਆਪਣੇ ਦੋਹਾਂ ਦਾ ਨਾ ਆਉਣ ਵਾਲਾ ਟਾਈਮ ਵਧੀਆ ਹੋ ਜਾਏ ਤੇ ਇਸ ਕਰਕੇ ਮੰਮੀ ਨਾਲ ਗੱਲ ਕਰਦੀ ਸੀ। ਉਹ ਮੇਰਾ ਟਾਈਮ ਤਾਂ ਉਸੇ ਦਿਨ ਹੀ ਖਰਾਬ ਹੋ ਗਿਆ ਸੀ ਜਿਸ ਦਿਨ ਤੂੰ ਤੇ ਤੇਰੀ ਮਾਂ ਮੇਰੀ ਕੁੰਡਲੀ ਦੇ ਵਿੱਚ ਰਾਹੂ ਕੇਤੂ ਬਣ ਕੇ ਨਾ ਕੁੰਡਲੀ ਮਾਰ ਕੇ ਬਹਿ ਗਈਆਂ ਸੀ। ਹਾਏ ਸੁੱਖ, ਮੇਰੀ ਮਾਂ ਰਾਹੂ ਤੇ ਮੈਂ ਕੇਤੂ ਹੋ ਗਈ? ਗ੍ਰਹਿ ਤਾਂ ਤੁਸੀਂ ਬਣ ਕੇ ਜੰਮੇ ਉਸ ਧਰਤੀ ਤੇ, ਮੇਰੀ ਮਾਂ ਨਹੀਂ। ਓਏ ਰਾਹੂ, ਓਏ ਹਾਂ ਸੱਚ, ਤੇਰੀ ਮਾਂ ਰਾਹੂ ਕਿਵੇਂ ਹੋ ਸਕਦੀ ਹੈ? ਤੇਰੀ ਮਾਂ ਤਾਂ ਉਹ ਬਲਾ ਆ ਜਿਹੜੀ ਰਾਹੂ ਦੇ ਉੱਤੇ ਬਹਿ ਜੇ ਨਾ ਤਾਂ ਉਹਦੀ ਵੀ ਸਾੜ ਸਤੀ ਸਟਾਰਟ ਹੋ ਜੇ। ਕੀ ਕਿਹਾ ਤੁਸੀਂ? ਉਹ ਕੁਛ ਨਹੀਂ ਯਾਰ, ਬਾਏ, ਮੈਂ ਚੱਲਦਾ। ਹਾਏ ਰੱਬਾ, ਸੁੱਖ ਆਪਣਾ ਪਰਸ ਤੇ ਫੋਨ ਤੇ ਇੱਥੇ ਭੁੱਲ ਗਏ, ਮੰਮੀ ਨਾਲ ਗੱਲ ਹੀ ਕਰ ਲੈਣੀ ਹੈ। ਹਾਂ ਮੰਮੀ, ਉਹ ਲਿਆ ਛੇਤੀ, ਇੰਨਾ ਟਾਈਮ ਲਾਤਾ ਯਾਰ, ਖਾਓ ਬੇਬੀ। ਖਾ ਲੈ, ਹੁਣ ਕੀ ਦੇਖੀ ਜਾਂਦਾ ਇਹਨੂੰ? ਯਾਰ ਪਹਿਲਾਂ ਮੇਰੀ ਜ਼ਿੰਦਗੀ ਨਾ ਇਸ ਭਟੂਰੇ ਵਰਗੀ ਹੁੰਦੀ ਸੀ, ਕਿੰਨੀਆਂ ਖੁਸ਼ੀਆਂ ਭਰੀਆਂ ਹੋਈਆਂ ਹੁੰਦੀਆਂ ਸੀ। ਜਿੱਦਾਂ ਦੀ ਮੇਰੀ ਸੱਸ ਅਤੇ ਮੇਰੀ ਘਰਵਾਲੀ ਮੇਰੀ ਜ਼ਿੰਦਗੀ 'ਚ ਆਏ ਨੇ ਨਾ, ਮੇਰੀ ਸਾਰੀ ਖੁਸ਼ੀ ਭਾਵ ਬਣ ਕੇ ਉੱਡ ਗਈਆਂ। ਸੁੱਖ, ਤੇਰੀ ਦਿੱਕਤ ਪਤਾ ਕੀ ਆ? ਤੂੰ ਨਾ ਆਪਦੀ ਘਰਵਾਲੀ ਨੂੰ ਦੇਖਦਾ ਜਮਾਂ ਆਫਤ ਵਾਂਗੂ, ਤੂੰ ਉਹਨੂੰ ਸਮਝਿਆ ਕਰ ਛੋਲਾ ਅਤੇ ਆਪਦੇ ਆਪ ਨੂੰ ਮਨ ਭਟੂਰਾ। ਜਦੋਂ ਛੋਲੇ ਦੇ ਭਟੂਰੇ ਦਾ ਮੇਲ ਹੁੰਦਾ ਜ਼ਿੰਦਗੀ ਦਾ ਸਵਾਦ ਹੀ ਹੋਰ ਹੋ ਜਾਂਦਾ। ਓਏ ਉਹ ਤਾਂ ਠੀਕ ਹੈ, ਪਰ ਆ ਮਿਰਚ ਦਾ ਮੇਰਾ ਮਤਲਬ ਮਿਰਚ ਵਰਗੀ ਮੇਰੀ ਸੱਸ ਦਾ ਮੈਂ ਕੀ ਕਰਾਂ? ਇਹਨੂੰ ਕੱਢ ਕੇ ਮਾਰ ਜ਼ਿੰਦਗੀ 'ਚੋਂ ਬਾਹਰ। ਉਹ ਜੇ ਉਹਨੂੰ ਜ਼ਿੰਦਗੀ 'ਚੋਂ ਕੱਢਣਾ ਇੰਨਾ ਸੌਖਾ ਹੁੰਦਾ ਨਾ ਤਾਂ ਮੈਂ ਕਦੋਂ ਦਾ ਕੱਢਤਾ ਹੁੰਦਾ। ਉਹ ਤਾਂ ਫੈਵੀਕੋਲ ਦੇ ਜੋੜ ਵਾਂਗੂ ਮੇਰੀਆਂ ਜੜਾਂ 'ਚ ਬਹਿ ਗਈ, ਜਿਹੜੀ ਤੋੜੇ ਤੋਂ ਵੀ ਟੁੱਟਦੀ ਹੈਗੀ। ਸੱਸ, ਬੌਸ ਅਤੇ ਜੋਸ਼, ਤਿੰਨਾਂ ਨਾਲ ਲੋੜ ਪੈਣ 'ਤੇ ਵਰਤਣਾ ਚਾਹੀਦਾ ਮੇਰੇ ਵੀਰ, ਬਾਹਲੀ ਟੈਨਸ਼ਨ ਨਾਲ ਹੈ, ਰੋਟੀ ਖਾ। ਉਹ ਤੂੰ ਕੁਛ ਖਾ ਕਿਉਂ ਨਹੀਂ ਰਿਹਾ? ਮੈਂ ਮੈਗੀ ਖਾ ਕੇ ਆਇਆ। ਓਏ ਆਪਾਂ ਦੋਵੇਂ ਇੱਕੋ ਕਸ਼ਤੀ ਦਾ ਸਵਾਰ ਆ। ਕੀ? ਕੁਝ ਨਹੀਂ, ਤੂੰ ਨਹੀਂ ਸਮਝੇਗਾ। ਚੱਲ ਤੂੰ ਭਟੂਰੇ ਖਾ, ਮੈਂ ਨਿਕਲਣਾ। ਕਿੱਥੇ? ਯਾਰ ਮੇਰੀ ਘਰਵਾਲੀ ਦੀ ਚੱਪਲ ਟੁੱਟ ਗਈ ਸੀ, ਮੋਚੀ ਨੂੰ ਦਿੱਤੀ ਹੈ, ਜਾ ਕੇ ਲੈ ਲਵਾਂ। ਤੂੰ ਆਪਣੀ ਘਰਵਾਲੀ ਦੀ ਚੱਪਲ ਠੀਕ ਕਰਾਉਂਦਾ ਫਿਰਦਾ? ਹਾਂ ਯਾਰ, ਚੱਪਲ ਤਾਂ ਕਰਾ ਹੀ ਦੇਵਾਂ, ਸੈਂਡਲ ਨਾਲ ਸੱਟ ਬਹੁਤ ਜ਼ੋਰ ਕੇ ਵੱਜਦੀ ਹੈ। ਸੱਟ ਤਾਂ ਵੈਸੇ ਲੱਗਦੀ ਹੈ, ਪਰ ਮੈਨੂੰ ਸ਼ਰਮ ਆਉਂਦੀ ਹੈ ਤੈਨੂੰ ਆਪਣਾ ਦੋਸਤ ਕਹਿੰਦੇ ਹੋਏ। ਨਾ ਇਹੋ ਜਿਹਾ ਕਿਹੜਾ ਪਾਪ ਕਰਤਾ ਮੈਂ? ਘਰਵਾਲੀ ਤਾਂ ਚੱਪਲਾਂ ਨਾਲ ਕੁੱਟ ਖਾਂਦਾ ਫਿਰਦਾ, ਇਹ ਤੋਂ ਵੱਡਾ ਪਾਪ ਕੀ ਹੋਊਗਾ? ਉਹ ਮੈਂ ਤੇਰੇ ਵਰਗਾ ਨਹੀਂ, ਉਦੋਂ ਚੱਪਲਾਂ ਨਹੀਂ ਖਾਂਦਾ। ਫਿਰ ਤੂੰ ਕਿਉਂ ਕਿਹਾ ਵੀ ਸੈਂਡਲ ਨਾਲ ਸੱਟ ਜ਼ਿਆਦਾ ਲੱਗਦੀ ਹੈ? ਦਰਅਸਲ ਉਹ ਤੂੰ ਹੀਲ 'ਚ ਤੁਰਿਆ ਨਹੀਂ ਜਾਂਦਾ ਤਾਂ ਕਰਕੇ ਉਹ ਗਿੱਟਾ ਗੁੱਟਾ ਬਣਾ ਲੈਂਦੀ ਹੈ। ਉਹ ਛੋਲੇ ਭਟੂਰੇ ਵਾਲਾ ਮੁੰਡਾ ਪੈਸੇ ਨਹੀਂ ਦੇ ਕੇ ਗਿਆ, ਜਦ ਦੇਖਿਆ ਉਹਨੂੰ। ਉਸਤਾਦ ਜੀ,
ਤੁਸੀਂ ਇਦਾਂ ਦੇ ਨੰਗ ਬੰਦਿਆਂ ਨੂੰ ਰੋਟੀ ਕਿਵੇਂ ਦੇ ਦਿੰਦੇ ਹੋ? ਮੈਨੂੰ ਕੀ ਪਤਾ ਸੀ ਨੰਗ ਆਊ, ਵੇਖਣ ਨੂੰ ਤਾਂ ਠੀਕ ਠਾਕ ਲੱਗਦੇ। ਉਹ ਮੈਨੂੰ ਪਤਾ ਏ, ਜਿੱਜਾ ਮੇਰਾ ਉਹ। ਜਾਂ ਪਹਿਲੇ ਕਿਆ ਉਹਦੇ ਕੋਲ? ਹੁਣੀ ਆਉਂਦਾ, ਮੈਂ ਹੁਣੀ ਦੇਖ ਕੇ ਆਉਂਦਾ। ਉਹ ਭਾਈ ਸਾਹਿਬ ਕਿੱਧਰ? ਉਹ ਬਟੂਰਿਆਂ ਦੇ ਪੈਸੇ ਤਾਂ ਦੇ ਜਾਂਦੇ। ਮੇਰਾ ਬਟੂਆ ਕਿੱਥੇ ਗਿਆ? ਮੈਨੂੰ ਲੱਗਦਾ ਬਟੂਆ ਘਰੇ ਭੁੱਲ ਗਿਆ। ਚੱਲ ਮੈਂ ਤੈਨੂੰ ਪੇਟੀਐਮ ਕਰ ਦਿੰਦਾ। ਉਹ ਗੁੱਲੂ ਤੂੰ ਇੱਥੇ? ਹਾਂਜੀ ਜੀਜਾ ਜੀ ਮੈਂ। ਉਹ ਤੇਰੇ ਨਾਲ ਕੁੱਤੇ ਖਾਣੀ ਕਿਹਨੇ ਕਰਤੀ? ਤੁਸੀਂ ਜਿਨ੍ਹਾਂ ਨੇ ਮੈਨੂੰ ਘਰੋਂ ਕੱਢਿਆ। ਵੈਸੇ ਤੁਹਾਡੇ ਟੱਬਰ ਚੋਂ ਇੱਕ ਅੱਧਾ ਜਾਣੇ ਦੀ ਬਣਦੀ ਵੀ ਹੈਗੀ ਸੀ। ਜੀਜੂ ਇਹ ਦੀਦੀ ਦਾ ਬਦਲਾ ਮੇਰੇ ਤੋਂ ਲੈਣਾ ਜ਼ਰੂਰੀ ਸੀ, ਤੇ ਨਾਲੇ ਨਾ ਤੁਸੀਂ ਨਾ ਮੇਰੇ ਬਿੱਲ ਦੇ ਪੈਸੇ ਕੱਢੋ। ਉਹ ਮੈਨੂੰ ਲੱਗਦਾ ਨਾ ਤੇਰੀ ਭੈਣ ਨੇ ਮੇਰਾ ਬਟੂਆ ਕੱਢ ਲਿਆ। ਉਹ ਕੱਢਣ ਕਢਾਉਣ ਦੀ ਤਾਂ ਉਹਨਾਂ ਦੀ ਪੁਰਾਣੀ ਆਦਤ ਹੈ, ਤੇ ਸਾਨੂੰ ਵੀ ਹੁਣ ਤੱਕ ਇੱਦਾਂ ਲੱਗਦਾ ਸੀ ਕਿ ਤੁਸੀਂ ਦੀਦੀ ਨੂੰ ਕੱਢ ਕੇ ਲੈ ਗਏ, ਪਰ ਅਸਲ 'ਚ ਦੀਦੀ ਤੁਹਾਨੂੰ ਕੱਢ ਕੇ ਲੈ ਗਈ। ਔਨਲਾਈਨ ਵੀ ਤਾਂ ਕਰੀ ਸਕਦੇ ਹੋ। ਉਹ ਯਾਰ ਮੇਰਾ ਫੋਨ ਵੀ ਘਰੇ ਰਹਿ ਗਿਆ। ਤੁਸੀਂ ਆਪ ਵੀ ਘਰੇ ਰਹਿ ਜਾਂਦੇ ਫਿਰ? ਉਹ ਯਾਰ ਸਵੇਰੇ ਮੈਂ ਬਟੂਆ ਤੇ ਫੋਨ ਆਪ ਆਪਣੇ ਬੈਗ 'ਚ ਰੱਖਿਆ ਸੀ। ਤੇ ਤੁਸੀਂ ਆਪ ਕਿਉਂ ਨਹੀਂ ਘਰੇ ਰਹਿ ਗਏ? ਤੇ ਨਾਲੇ ਇਹ ਬਹਾਨੇ ਨਾਲ ਇੱਥੇ ਨਹੀਂ ਚੱਲਣਾ, ਤੁਸੀਂ ਮੇਰਾ ਬਿੱਲ ਕੱਢੋ। ਉਹ ਯਾਰ ਮੈਂ ਬਹਾਨੇ ਨਹੀਂ ਬਣਾ ਰਿਹਾ, ਮੈਂ ਤਾਂ ਖੁਦ ਕਨਫਿਊਜ਼ ਹਾਂ। ਤੁਸੀਂ ਕਨਫਿਊਜ਼ ਹੋ ਕੇ ਮੈਨੂੰ ਕਨਫਿਊਜ਼ ਕਰ ਰਹੇ ਹੋ? ਉਹ ਯਾਰ ਅਜੀਬ ਜ਼ਬਰਦਸਤੀ ਹੈ, ਤੂੰ ਮੈਨੂੰ ਜਾਣਦਾ ਤਾਂ ਹੈ ਮੈਂ ਕੌਣ ਹਾਂ? ਚੰਗੀ ਤਰ੍ਹਾਂ ਜਾਣਦਾ, ਤੁਸੀਂ ਸਿਰੇ ਦਾ ਮੁਫਤ ਖੋਰ ਹੋ। ਉਹ ਦੇਖ ਹੁਣ ਤੂੰ ਬਦਤਮੀਜ਼ੀ ਕਰ ਰਹੇ, ਮੈਂ ਤੇਰਾ ਜੀਜਾ। ਜੀਜਾ ਹੋਊਂਗੇ ਘਰੇ, ਹੁਣ ਤੱਕ ਨਾ ਮੈਂ ਤਮੀਜ਼ ਨਾਲ ਗੱਲ ਕਰ ਰਿਹਾ। ਜੇ ਤੁਸੀਂ ਮੇਰੇ ਪੈਸੇ ਨਾ ਦਿੱਤੇ ਨਾ, ਤਾਂ ਇਹ ਸਾਲੇ ਨੇ ਜੀਜੇ ਨੂੰ ਸਾਲੇ ਦੀ ਗੱਲ ਕੱਢ ਦੇਣੀ ਹੈ। ਐਂ ਕਰ ਮੈਨੂੰ ਆਪਣਾ ਫੋਨ ਦੇ, ਮੈਂ ਪ੍ਰੀਤ ਨੂੰ ਫੋਨ ਕਰਕੇ ਹੁਣੇ ਪੈਸੇ ਮੰਗਾ ਲੈਣਾ। ਫੋਨ ਤਾਂ ਮੈਂ ਦੇ ਦੂੰ, ਪਰ ਉਹਦੇ ਨਾ ਐਕਸਟਰਾ ਚਾਰਜ ਲੱਗਣਗੇ। ਉਹ ਲੈ ਲਈ ਯਾਰ ਤੂੰ ਅਲੱਗ ਤੋਂ, ਫੋਨ ਫੜਾ ਉਹਦਾ। ਲੈ ਕੱਢੋ ਫਿਰ 50,000। ਉਹ 50,000 ਕਾਹਦਾ? ਤੁਹਾਡੇ ਕਰਕੇ ਮੈਨੂੰ ਦੀਦੀ ਦਾ ਘਰ ਛੱਡਣਾ ਪਿਆ। ਨਾ ਉਸ ਦਿਨ ਮੇਰੇ ਕੋਲ ਬੈਗ ਸੀ, ਨਾ ਬਟੂਆ ਸੀ, ਤੇ ਖਾਣ ਪੀਣ ਦਾ ਇੰਤਜ਼ਾਮ ਤਾਂ ਕਰਨਾ ਹੀ ਸੀ ਨਾ ਮੈਂ, ਇਸ ਕਰਕੇ ਮੈਂ ਆਪਣਾ ਫੋਨ ਵੇਚਤਾ। ਉਹ ਤੂੰ ਬਾਲੀ ਬਕਵਾਸ ਜੀ ਨਾ ਕਰ, ਮੇਰਾ ਯਾਰ ਦੋਸਤ ਨਾ ਇੱਥੇ ਨੇੜੇ ਤੇੜੇ ਕਿਤੇ ਰਹਿੰਦਾ, ਮੈਂ ਤੈਨੂੰ ਉੱਥੋਂ ਪੈਸੇ ਲੈ ਕੇ ਦੇ ਦਿੰਦਾ, ਪਰ ਮੈਨੂੰ ਪੱਕਾ ਪਤਾ ਜਾਂ ਨਹੀਂ ਵੀ ਰਹਿੰਦਾ ਕਿੱਥੇ ਕਹਿ। ਉਹ ਤੁਹਾਨੂੰ ਮੈਂ ਲੈ ਚੱਲਦਾ। ਤੈਨੂੰ ਉਹਦਾ ਐਡਰੈਸ ਪਤਾ? ਮੈਨੂੰ ਚੌਂਕੀ ਦਾ ਐਡਰੈਸ ਪਤਾ ਹੈ, ਲੈ ਉੱਥੇ ਹੀ ਲੈ ਚੱਲਦਾ। ਜਦੋਂ ਪੈਣਗੇ ਨਾ 4 ਡੰਡੇ, ਫਿਰ ਦੇਵੋਗੇ ਤੁਸੀਂ ਬਿੱਲ ਮੇਰਾ। ਇੱਦਾਂ ਨਾ ਕਹਿ ਛੋਟੇ ਵੀਰ, ਤੈਨੂੰ ਪਤਾ ਤਾਂ ਹੈ ਮੈਂ ਕੌਣ ਹਾਂ, ਤੇਰਾ ਜੀਜਾ। ਆਓ ਖੜੀ ਹੈ ਮੇਰੀ ਗੱਡੀ, ਬੈਠ ਗੱਡੀ 'ਚ, ਆਪਾਂ ਘਰੇ ਚੱਲਦੇ ਹਾਂ। ਚੱਲ ਚੱਲ ਮੇਰਾ ਵੀਰ। ਗੱਡੀ 200 ਦੇਣ ਦੀ ਔਕਾਤ ਨਹੀਂ, ਗੱਲ ਗੱਡੀ ਦੀ ਕਰਦੇ ਹੋ? ਉਹ ਵੀ ਤਾਂ ਅਸੀਂ ਦਿੱਤੀ ਸੀ ਦਾਜ 'ਚ। ਉਹ ਇਹ ਉਹ ਨਹੀਂ ਹੈਗੀ ਜਿਹੜੀ ਤੁਸੀਂ ਦਿੱਤੀ ਸੀ, ਐਡਾ ਕੁ ਟੋਏ ਟਰੱਕ। ਤੇਰੀ ਮਾਂ ਕਹਿੰਦੀ ਸੀ ਜਦੋਂ ਸਾਡੇ ਦੋਤਾ ਹੋ ਗਿਆ ਉਹ ਖੇਡਾ ਕਰੂਗਾ। ਉਹ ਕੁੜੀ ਤਾਂ ਹਜੇ ਬਸੀ ਨਹੀਂ ਹੈਗੀ, ਦੋਤਿਆਂ ਦੀ ਪਹਿਲਾਂ ਹੋ ਜਾਂਦੀ ਹੈ ਇਹਨਾਂ ਨੂੰ। ਸ਼ਕਲ ਤੁਹਾਡੀ ਵੀ ਖਰੀਦਣ ਵਾਲੀ ਨਹੀਂ ਹੈਗੀ, ਜ਼ਰੂਰ ਕਿਸੇ ਦੀ ਚੋਰੀ ਕੀਤੀ ਹੋਣੀ ਹੈ। ਮਤਲਬ ਤੂੰ ਆਏ ਨਹੀਂ ਮੰਨਦਾ ਹੁਣ? ਮੈਂ ਪੈਸੇ ਲਏ ਬਿਨਾਂ ਊਂ ਵੀ ਨਹੀਂ ਮੰਨਦਾ। ਉਹ ਠੀਕ ਆ, ਤੂੰ ਮੇਰੇ ਨਾਲ ਘਰ ਚੱਲ, ਤੈਨੂੰ ਦਿੰਦਾ ਪੈਸੇ ਮੈਂ। ਮੈਂ ਤੁਹਾਡੇ ਵਾਂਗੂ ਵਿਹਲਾ ਨਹੀਂ ਹੈਗਾ, ਮੈਨੂੰ 1,000 ਕੰਮ ਨੇ ਇੱਥੇ। ਉਹ ਚੱਲ ਤੂੰ ਘਰੇ ਚੱਲ, ਮੈਂ ਤੈਨੂੰ ਉਹਦੇ ਵੀ ਐਕਸਟਰਾ ਪੈਸੇ ਦੇ ਦੂੰ। ਪੱਕਾ? ਆਹੋ ਸਾਲਾ ਭੁੱਖੜ ਜਾ। ਫਿਰ ਮੈਂ ਪੂਰੇ 1,200 ਰੁਪਏ ਲਵਾਂਗਾ। ਉਹ ਯਾਰ ਕਿੱਥੇ ਫਸ ਗਿਆ, 1 ਘੰਟੇ ਬਾਅਦ ਮੇਰੀ ਮੀਟਿੰਗ ਹੈ। ਚੱਲ ਦੇਵਾਂ ਤੈਨੂੰ ਪੈਸੇ। ਨਾ ਨਾ ਮੰਮੀ, ਸੁੱਖ ਦੀ ਤਾਂ ਮੈਂ ਉਮਰ ਵਧਾ ਕੇ ਰਹੂੰ, ਨਹੀਂ ਤਾਂ ਸਾਰੀ ਉਮਰ ਲੜੂ ਕੌਣ ਮੇਰੇ ਨਾਲ? ਪ੍ਰੀਤ ਮੰਮੀ ਮੈਂ ਹੁਣੇ ਕਰਦੀ ਹਾਂ, ਆ ਗਏ ਲੜਨ ਮੇਰੇ ਨਾਲ। ਸੁੱਖ ਤੁਸੀਂ? ਹਾਂ ਮੈਂ। ਪੁੱਠੇ ਪੈਰੀ ਵਾਪਸ ਕਿਉਂ ਆ ਗਏ? ਪੁੱਠ ਪੈਰੀਏ ਤੂੰ ਪਹਿਲਾਂ ਐਂ ਦੱਸ, ਤੂੰ ਸਵੇਰੇ ਮੇਰੇ ਬੈਗ 'ਚੋਂ ਮੇਰਾ ਪਰਸ ਕੱਢਿਆ ਸੀ ਨਾ? ਆਹੋ ਮੇਰੇ ਕੋਲ ਸੀਗਾ, ਧੋਬੀ ਨੂੰ ਪੈਸੇ ਦੇਣੇ ਸੀ। ਉਹ ਜੇ ਤੂੰ ਧੋਬੀ ਨੂੰ ਪੈਸੇ ਦੇਣੇ ਸੀ ਤਾਂ ਮੈਂ ਰੋਟੀ ਭੀਖ ਮੰਗ ਕੇ ਖਾਂਦਾ, ਬਟੂਏ ਨੂੰ ਬੈਗ 'ਚ ਨਹੀਂ ਪਾਉਣਾ ਹੁੰਦਾ। ਸੁੱਖ ਮੇਰੇ ਕੋਲੋਂ ਨਾ 100 ਕੰਮ ਹੁੰਦੇ ਆ, ਭੁੱਲ ਗਈ? ਉਹ ਕਿਹੜਾ ਕੰਮ ਕੀਤਾ ਤੂੰ ਸਵੇਰ ਦਾ ਆਪਣੀ ਮਾਂ ਨਾਲ ਗੱਲ ਕਰਨ ਤੋਂ ਬਗੈਰ? ਦੇਖੋ ਮੇਰੀ ਮਾਂ ਤੇ ਨਾ ਜਾਓ। ਉਹ ਮੇਰੀ ਕੀ ਮਜਾਲ, ਤੇਰੀ ਮਾਂ ਤੱਕ ਜਾਵਾਂ? ਤੇਰੀ ਮਾਂ ਤੱਕ ਤਾਂ ਤੇਰਾ ਬਾਪੂ ਵੀ ਡਰ ਡਰ ਕੇ ਗਿਆ ਸੀ, ਤਾਂ ਹੀ ਤਾਂ ਦੋਵੇਂ ਅੱਧੇ ਅੱਧੇ ਜੇ ਜੰਮੇ ਹੋ। ਉਹ ਨਾਲੇ ਜਿਹੜਾ ਦੂਜਾ ਉਹ ਤਾਂ ਅੱਧਾ ਵੀ ਪੂਰਾ ਨਹੀਂ ਜੰਮਿਆ। ਮੇਰੇ ਨਾਲ ਬਾਅਦ 'ਚ ਲੜ ਲਿਓ, ਪਹਿਲੇ ਇਹ ਦੱਸੋ ਦਫ਼ਤਰ ਕਿਉਂ ਨਹੀਂ ਗਏ? ਉਹ ਯਾਰ ਮੈਂ ਰੋਟੀ ਬਾਹਰੋਂ ਖਾਧੀ ਸੀ, ਪਰਸ ਤੂੰ ਮੇਰਾ ਕੱਢ ਲਿਆ, ਫੋਨ ਤੂੰ ਮੇਰਾ ਰੱਖ ਲਿਆ, ਮੈਂ ਉਹਨੂੰ ਪੈਸੇ ਕਿਵੇਂ ਦਿੰਦਾ? ਲਿਆ 1,200 ਰੁਪਿਆ। 1,200 ਕੀ ਕਰਨਾ? ਉਹ ਬੁੱਕ ਦਿਮਾਗ, ਮੈਂ ਉਹਨਾਂ ਦੇ ਰੈਸਟੋਰੈਂਟ 'ਚ ਰੋਟੀ ਖਾਧੀ ਸੀ, ਉਹਦਾ ਬਿੱਲ ਹੈ, ਦੇ 1,200 ਰੁਪਿਆ। 1,200 ਦਾ ਬ੍ਰੇਕਫਾਸਟ? ਹਾਏ ਸੁੱਖ, ਮੈਨੂੰ ਕਹਿੰਦੇ ਕਿ ਮੈਂ ਬਾਲਾ ਖਰਚਾ ਕਰਾਨੀ ਹੈ ਤੇ ਆਪ 1,200 ਦੀਆਂ ਰੋਟੀਆਂ ਚੁਲਸ ਕੇ ਆਏ ਹੋ? ਓ ਸੀਏ, ਬਾਅਦ 'ਚ ਦੇ ਦੂੰ ਤੈਨੂੰ ਹਿਸਾਬ ਕਿਤਾਬ, ਪਹਿਲਾਂ ਪੈਸੇ ਫੜਾ। ਸੁੱਖ ਓਏ ਆ ਜਾ ਵੀ ਛੋਟੂ। ਦੀਦੀ ਤੂੰ ਹਮੇਸ਼ਾ ਉਹਦੇ ਹੀ ਪੈਰਾਂ 'ਚ ਪੈਣਾ, ਕਦੇ ਇੱਧਰ ਵੀ ਪੈ ਜਾ ਕਰ। ਹਾਏ ਗੁੱਲੂ, ਤੂੰ ਗੁੱਲੀ ਤੂੰ ਗੀਟੀ ਕਿਵੇਂ ਬਣ ਗਿਆ? ਉਹ ਕਿੰਨੇ ਹੋ ਗਏ ਤੇਰੇ? 1,200 ਰੁਪਏ। ਓ ਜੀਜਾ ਜੀ 300 ਰੁਪਏ ਖੁੱਲੇ ਨਹੀਂ ਹੈਗੇ। ਓਏ ਗੁੱਲੂ ਪੁੱਤ ਜੀ।
हाँ 300 रुपए तेरी टिप सीगी पुत, जे कहे तो होर दे दा। तुसी मैनू थप्पड़ मारिया, मैं तुहाडे खिलाफ ना कोर्ट च जावांगा। ओ कमोर च तेथों चजना जा नहीं हुंदा, बचाले बहना दा बिच्ची निकल जाना, बोकियां मार मार के तेनू कढ़ना पैंदा है। जावेगा तू कोर्ट च, उन्हें बाहर की कहना सी सालिया, बाहर की कहना सी, की कहना सी बाहर। सुख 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 मेरा भरा। दीदी तुसी इस बंदे नू झल किवें लैंदे हो? सुख सुख छड्डो नू, एनू छड्डो, इहदा पागल आ। हां हैगा मैं पागल, तैं बनाया पागल, तैं बनाया पागल, छोटी मां ने बनाया पागल, तेरी मां दी मां ने बनाया पागल, वो थोड़ा टप्पर मैनू जम्मे ही पागल बनाने वास्ते है। हां हिल गया मैं, हाय रब्बा मेरा जिज्जा हिल गया। देखा तुसे सारिया ने, ए हस्बैंड ना हमेशा अपनी वाइफ दी गलतियां कढ़दे ने, असी इन्हां दी लंबी उम्र लई वर्त रखदे आ, ते ए साडी वैल्यू तक नहीं करदे। हुण तुसी आप फैसला करो, हैगे ई उम्र वधाउण दे लायक? ये तो असी हाँ जिहड़ा इन्हां दी उम्र लंबीआं करी बैठे आ। ओ कैसी दित्ती जूनू ए रब्बा, मैं नित ही खड़कां जिवें खाली डब्बा, एन बैंड वजाती मेरी आ, बैंड वजाती मेरी आ, ए भूतनी पजाओ। ओ